के प्रधान डिग तेन वेख कदे ताड़ी नी मारी इथो तक जबान दे सिर ते आया वीडियो च कदे जनानी नी वाड़ी खुशखबरी कुवारे मुंडिया वास्ते खुशखबरी मैं वास्ते नी ओनली कुवारे वास्ते ਤਿਆਰ ਹੋ ਜਾਓ ਮਿੱਤਰੋ ਅਮਰੀਕਾ ਦਾ ਵੀਜ਼ਾ ਲੈਣਾ ਵੱਟ ਤੇ ਪਿਆ ਇੱਕ ਨੰਬਰ ਦਾ ਕੰਮ ਕਰਾਂਗੇ ਰਸੀਦਾ ਕੱਟ ਕੱਟ ਕੇ ਦੇਵਾਂਗੇ ਪਰ ਸ਼ਰਤ ਹੈ ਕਿ ਮੈਨੂੰ ਕਿਸੇ ਕੁੜੀ ਨੇ ਮੈਸੇਜ ਕੀਤਾ ਸੀ ਕਹਿੰਦੀ ਵੀ ਮੈਨੂੰ ਇੱਕ ਮੁੰਡਾ ਚਾਹੀਦਾ ਇੱਕ ਹੀ ਚਾਹੀਦਾ ਅੱਛਾ ਉਹ ਪਤਾ ਨਹੀਂ ਹੁਣ ਕਿਹੜਾ ਲੱਕੀ ਮੁੰਡਾ ਵੇ ਪਰ ਮੈਨੂੰ ਇੱਕ ਕੁੜੀ ਨੇ ਮੈਸੇਜ ਭੇਜਿਆ ਸੀ ਕਹਿੰਦੀ ਮੇਰਾ ਮੁੰਡਾ ਸੀ ਵਿਸ਼ਵਾਸ ਉੱਠ ਗਿਆ ਮੈਂ ਕਿਹਾ ਕੀ ਹੋਈ ਗੱਲ ਕਹਿੰਦੀ ਵੀ ਮੈਨੂੰ ਕੋਈ ਪਿਆਰ ਨਹੀਂ ਕਿਉਂਕਿ ਸੱਚਾ ਕਰਦਾ ਮੈਂ ਕਿਹਾ ਲੈ ਸੱਚਾ ਪਿਆਰ ਤੇ ਜੱਗ ਭਰਿਆ ਪਿਆ ਪਿਆਰ ਨਾਲ ਮੈਂ ਟੈਨਸ਼ਨ ਹੀ ਤੂੰ ਲੈਣੀ ਕਹਿੰਦੀ ਮੈਂ ਇੱਕ ਵਿਆਹ ਕਰਾਉਣਾ ਚਾਹੁੰਦੀ ਹਾਂ ਮੈਂ ਕਿਹਾ ਲੈ ਇਹ ਕਿਹੜੀ ਗੱਲ ਵਿਆਹ ਮੇਰਾ ਵੀ ਇਹੀ ਸੁਪਨਾ ਹੈ ਕਿ ਪੰਜਾਬ ਭਰ ਦੇ ਸਾਰੇ ਬੇਕਾਰ ਮੁੰਡੇ ਇਕੱਠੇ ਕਰਕੇ ਮੈਂ ਜਹਾਜ਼ਾਂ ਤੇ ਲੱਦ ਕੇ ਕੈਨੇਡਾ ਅਮਰੀਕਾ ਇਟਲੀ ਜਰਮਨ ਫਰਾਂਸ ਬੈਲਜੀਅਮ ਹਾਲੈਂਡ ਆਸਟ੍ਰੇਲੀਆ ਕਿਹੜੀ ਕਿਹੜੀ ਕੰਟਰੀ ਵਿੱਚ ਜਾ ਕੇ ਮੈਂ ਖਲਾਰ ਦਿਆਂ ਕੁਆਰੇ ਮੁੰਡੇ ਵਾਸਤੇ ਮੈਂ ਗੱਲ ਕਰਨ ਲੱਗਾ ਵਾਂ ਵਿਆਹ ਵਾਸਤੇ ਨਹੀਂ ਤੁਸੀਂ ਆਪਣੀ ਜਜ਼ਬਾਤਾਂ ਤੇ ਕਾਬੂ ਰੱਖੋ ਤੁਹਾਡਾ ਜੋ ਕੰਮ ਹੋਣਾ ਸੀ ਉਹ ਹੋ ਗਿਆ ਪਰ ਕੁਆਰੇ ਮੁੰਡੇ ਵਾਸਤੇ ਇੱਕ ਬੜੀ ਵੱਡੀ ਖੁਸ਼ਖਬਰੀ ਹੈ ਇੱਕ ਕੁੜੀ ਹੈ ਉਹਦਾ ਰਿਸ਼ਤਾ ਵੱਟ ਤੇ ਪਿਆ ਤੇ ਤੁਹਾਡਾ ਅਮਰੀਕਾ ਦਾ ਵੀਜ਼ਾ ਵੀ ਤੇ ਵੱਟ ਤੇ ਪਿਆ ਪਰ ਕਰਨਾ ਕੀ ਹੈ ਇੱਥੇ ਬਣਾਉਣਾ ਟੈਟੂ ਉਹਦੇ ਨਾਂ ਦਾ ਭਾਬੀ ਵੇਖਣੀ ਇਹਨਾਂ ਦੀ ਬੇਟੀ ਹੈ ਇੰਡੀਆ ਆਈ ਹੋਈ ਹੈ ਸ਼ਾਦੀ ਕਰਨ ਵਾਸਤੇ ਕੱਤੀ ਕਬੂਤਰ ਕੱਢ ਰਹੇ ਇਹਨਾਂ ਦੇ ਨਾਲ ਇੱਕ ਮੁੰਡਾ ਵਿਆਹਣ ਵਾਸਤੇ ਜਾਏਗਾ ਤੀ ਬਰਾਤੀ ਜਾਣਗੇ ਭੰਗੜਾ ਮੁੰਡਾ ਪਾ ਲੈਂਦੇ ਹੋ ਕਿ ਨਹੀਂ ਹਾਂਜੀ ਹਾਂਜੀ ਆਉਂਦਾ ਜੀ ਆਏ ਲੱਡੂ ਵਾਟਰ ਲਓ ਜੀ ਤੁਹਾਨੂੰ ਕੁੜੀ ਵੀ ਦਿਖਾ ਦਾਂ ਵੇਖੋ ਮੇਰਾ ਨਾ ਵਿਸ਼ਵਾਸ ਸੌਟ ਗਿਆ ਮੁੰਡੋ ਸੇ ਸੋ ਮੈਨੇ ਡਿਸਾਈਡ ਕਰਾ ਜਿਸਨੇ ਵੀ ਮੁਝਸੇ ਵਿਆਹ ਕਰਾਨਾ ਉਸਕੋ ਮੇਰੇ ਨਾਮ ਕਾ ਟੈਟੂ ਬਨਵਾਨਾ ਪੜੇਗਾ ਜਬ ਤੱਕ ਮੁਝੇ ਐਸਾ ਕੋਈ ਬੰਦਾ ਨਹੀਂ ਮਿਲਤਾ ਦੈਟਸ ਫਾਈਨ ਮੈਂ ਸਿੰਗਲ ਰਹਿ ਲੂੰਗੀ ਜਿਸ ਦਿਨ ਕੋਈ ਤਿਆਰ ਹੋ ਗਿਆ ਮੇਰੇ ਨਾਮ ਕਾ ਟੈਟੂ ਬਨਵਾਨੇ ਕਾ ਆਪਣੀ ਛਾਤੀ ਪੇ ਲਾਈਕ ਰਾਈਟ ਓਵਰ ਹੀਅਰ ਓਕੇ ਸ਼੍ਰੇਆ ਮੈਂ ਵੀ ਉਸਕਾ ਬਨਵਾ ਲੂੰਗੀ ਪਰ ਉਸਕੋ ਮੇਰਾ ਨਾਮ ਬਨਵਾਨਾ ਪੜੇਗਾ ਦੈਟਸ ਇਟ ਤੋ ਹੀ ਵਿਆਹ ਹੋਗਾ ਨਹੀਂ ਤੋ ਬਾਏ ਠੀਕ ਹੋ ਖੋਤੀ ਦੇ ਬੱਚੇ ਤਿਆਰ ਹਾਂ ਬਸ ਠੀਕ ਹੈ ਟੈਟੂ ਇੱਥੇ ਬਣਾਓ ਤੇ ਮੈਨੂੰ ਫੋਟੋ ਪਾ ਤਾਂ ਮੈਂ ਕਰਾਂਗਾ ਤੁਹਾਡਾ ਰਿਸ਼ਤਾ ਪੱਕਾ ਨਾਲੇ ਅਮਰੀਕਾ ਦਾ ਵੀਜ਼ਾ ਤੇ ਵੱਟਦੇ ਪਿਆ ਅਜੇ ਨਹੀਂ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ ਵੇਖੋ ਜੇ ਇੱਕ ਮੈਂ ਵੀਡੀਓ ਤੁਹਾਨੂੰ ਦਿਖਾ ਲੱਗਾ ਵਾਂ ਜੇ ਇਹ ਕੰਮ ਮੁੰਡੇ ਕਰਨ ਤੇ ਉਹਨਾਂ ਨੂੰ ਕਹਿੰਦਾ ਤੇਰੇ ਘਰ ਮਾਂ ਪਿਆ ਨੇ ਤੇ ਜੇ ਕੁੜੀਆਂ ਕਰਨ ਇਟਸ ਨਾਰਮਲ ਵੇਖੋ ਆਹ ਵੀਡੀਓ ਵੇ ਉਹ ਮੇਰਾ ਗਵਾਂਢੀ ਯਾਦ ਹੈ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਟੀ ਸ਼ਰਟ ਜੀ ਲਾ ਕੇ ਖੜਾ ਹੁੰਦਾ ਨਹੀਂ ਸਾਨੂੰ ਨਹੀਂ ਯਾਦ ਪਰ ਤੁਸੀਂ ਮਾਰੋ ਚਵਲ ਹੈ ਅੰਦਰ ਚਲਾ ਗਿਆ ਉਹ ਨਹੀਂ ਖੜਿਆ ਹੋਇਆ ਆਪਾਂ ਆ ਦੇਖ ਗਿਆ ਉਹ ਸਾਹਮਣੇ ਖੜਾ ਲਾਲ ਰੰਗ ਦੀ ਟੀ ਸ਼ਰਟ ਪਾਈ ਕੱਛਾ ਪਾਇਆ ਹੋਇਆ ਨਾਲ ਉਹਨੇ ਇਹ ਖੋਤੇ ਦੀ ਬੱਚੀ ਵੇ ਉਹ ਕੋਈ ਬੰਦਾ ਬਾਲਕੋਨੀ 'ਚ ਖੜਾ ਕਹਿੰਦੀ ਉਹ ਵੇਖਿਆ ਤੁਹਾਨੂੰ ਮੇਰਾ ਗਵਾਂਢੀ ਯਾਦ ਹੈ ਉਹ ਕੋਈ ਲਾਲ ਕੱਛੇ ਵਾਲਾ ਹੁਣ ਕੋਈ ਮੁੰਡਾ ਇਹਦੀ ਜਗ੍ਹਾ 'ਚ ਹੋਵੇ ਤੇ ਉਹ ਆਵੇ ਇੰਸਟਾਗ੍ਰਾਮ ਜਾਂ ਟਿਕਟੋਕ ਚਲਾ ਕੇ ਕਵੇ ਤੁਹਾਨੂੰ ਯਾਦ ਹੈ ਮੇਰੀ ਗਵਾਂਢਣ ਜਿਹੜੀ ਬਾਲਕੋਨੀ ਜਾਂਦੀ ਉਹ ਵੇਖੋ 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 ਉਹ ਜਿਹਨੇ ਲਾਲ ਕੱਛੀ ਪਾਈ ਥੱਲੇ ਕਮੈਂਟਾਂ ਨਹੀਂ ਬਸ ਆ ਦੇਣੀ ਤੇਰੇ ਘਰ ਮਾਂ ਭੈਣ ਨਹੀਂ ਆ ਤੈਨੂੰ ਬੋਲਣ ਦੀ ਅਕਲ ਨਹੀਂ ਆ ਤੇ ਆਖੋ ਤੇ ਛੋੜ ਅਬੇ ਕੀ ਬੋਲਦੇ ਹੋ ਲਾਲ ਕੱਛਾ ਪਾਇਆ ਖੋਤੇ ਦੀ ਬੱਚੀ ਯਾਰ ਕੈਸਾ ਜ਼ਮਾਨਾ ਆ ਗਿਆ ਭੈਣ ਆਪਣੇ ਭਰਾ ਨੂੰ ਕਹੀ ਜਾਂਦੀ ਪਈ ਏ ਕੀ ਕਹੀ ਜਾਂਦੀ ਵੀ ਤੁਹਾਨੂੰ ਮੈਂ ਦੱਸ ਸੁਣੋ ਤੁਸੀਂ ਵੀ ਸੁਣੋ ਵੇਖੋ ਕੈਸਾ ਜ਼ਮਾਨਾ ਹੈ ਯਾਰ ਮੈਂ ਆ ਚੁੱਪਾ ਭੈਣ ਆਪਣੇ ਭਰਾ ਨੂੰ ਕਹਿੰਦੀ ਪਈ ਏ ਆ ਖੋਤੇ ਦੀ ਬੱਚੀ ਤੈਨੂੰ ਪਤਾ ਚੁੱਪੇ ਦਾ ਕੀ ਮਤਲਬ ਵਾਕਈ ਯਾਰ ਬਾਂਦਰ ਦੇ ਹੱਥ ਮਾਚਿਸ ਆਉਣ ਵਾਲੀ ਗੱਲ ਹੋਈ ਭੈਣ ਚੋ ਉਹ ਚੂਪੇ ਦਾ ਮਤਲਬ ਹੈ ਜਿਹੜਾ ਮੈਂ ਕੀ ਤੁਹਾਨੂੰ ਦੱਸਾਂ ਹੁਣ ਆਪਣੇ ਡੈਡੀ ਨੂੰ ਪੁੱਛੀ ਚੂਪੇ ਦਾ ਮਤਲਬ ਕੀ ਹੁੰਦਾ ਭਰਾ ਕੋਲ ਹੀ ਪੁੱਛ ਲਈ ਖੋਤੇ ਦੀ ਬੱਚੀ ਆਪਣੇ ਭਰਾ ਨੂੰ ਦੱਸੀ ਜਾਂਦੀ ਵੀ ਇਹ ਚੂਪੇ ਲਾਉਂ ਸਮਝ ਗਿਆ ਮੇਰੀ ਗੱਲ ਪਤਾ ਨਹੀਂ ਯਾਰ ਕੀ ਹੋ ਗਿਆ ਜ਼ਮਾਨੇ ਨੂੰ ਹੈ ਅੱਛਾ ਜੇ ਕੁੜੀਆਂ ਕੋਈ ਵਿਆਹ 'ਤੇ ਚੱਲ ਜਾਣ ਨਾ ਕੋਈ ਕੁੜੀਆਂ ਵਿਆਹ 'ਤੇ ਜਾ ਕੇ ਮਾੜਾ ਜਿਹਾ ਨੱਚ ਟੱਪ ਲੈਣ ਨਾ ਡੀਜਿਆਂ ਦੇ ਉੱਤੇ ਤਾਂ ਕਹਿੰਦੇ ਨੇ ਕਿੱਡੇ ਕਰੈਕਟਰ ਲੈਸੇ ਇਹਨੂੰ ਅਕਲ ਨਹੀਂ ਆਵੇ ਕਿੱਦਾਂ ਲੁਰ ਲੁਰ ਕਰਦੀ ਪਈ ਹੈ ਇਹਨੂੰ ਜ਼ਰਾ ਗਰਮੀ ਹੈ ਇਹਨੂੰ ਜ਼ਰਾ ਜਵਾਨੀ ਚੜ੍ਹੀ ਹੈ ਵੇ ਆਪਣੇ ਮਾਂ ਪਿਓ ਦਾ ਨਾਂ ਅੱਛਾ ਕੁੜੀਆਂ ਜੇ ਇੱਦਾਂ ਕਰਨ ਹੈ ਵਿਆਹ ਦੀ ਆ ਕੇ ਭੰਗੜਾ ਪਾ ਲੈਣ ਸਮਝ ਗਿਆ ਮੇਰੀ ਗੱਲ ਤੇ ਜੇ ਮੁੰਡੇ ਕਰਨ ਫਿਰ ਕੋਈ ਨਹੀਂ ਫਿਰ ਨੋਰਮਲ ਗੱਲ ਆ ਵੇਖੋ ਇੱਕ ਇੰਸਟਾਗ੍ਰਾਮ ਤੇ ਤੁਸੀਂ ਸਾਰੇ ਜਿਹਨੇ ਜਾਣਦੇ ਉਹਨੂੰ ਉਹ ਮਹਾਨ ਪੁਰਸ਼ ਨੂੰ ਤੁਸੀਂ ਸਾਰੇ ਜਿਹਨੇ ਜਾਣਦੇ ਹੋ ਇੱਕ ਸਟੈਪ ਕਰਕੇ ਕੀ ਮਸ਼ਹੂਰ ਹੋ ਗਿਆ ਪਤਾ ਨਹੀਂ ਉਹ ਆਪਣੇ ਆਪ ਨੂੰ ਰਿਪਿੱਟਦਾ ਰਹਿੰਦਾ ਕਿ ਜੰਮਣ ਵਾਲਿਆਂ ਨੂੰ ਪਿੱਟਦਾ ਰਹਿੰਦਾ ਸਮਝ ਨਹੀਂ ਆਉਂਦੀ ਕਲਾ ਨੱਚਣ ਦੀ ਟੈਲੈਂਟ ਹੈ ਉਹਨੂੰ ਕਹੇ ਸਹੀ ਪਾਸੇ ਲਾ ਲੈ ਤੂੰ ਹੁਣ ਜਿਹੜੇ ਵਿਆਹ 'ਚ ਤੈਨੂੰ ਕੋਈ ਯਾਰ ਦੋਸਤ ਬੁਲਾਵੇ ਉੱਥੇ ਹੀ ਜਾ ਕੇ ਭਾਂਡ ਤੁਹਾਡਾ ਆ ਵੇਖੋ ਵੀਡੀਓ ਤੁਹਾਨੂੰ ਦਿਖਾਵਾਂ ਯਾਰ ਰੰਡੀ ਰੋਣੇ ਰਹਿੰਦਾ ਜਿੱਥੇ ਚੱਲ ਵਿਆਹ ਦੇ ਵੇਖ ਕਿੱਦਾਂ ਭੁੱਖ ਮਚਾਉਂਦੇ ਪਏ ਨੇ ਯਾਰ ਕੋਈ ਹੈ ਬੰਦੇ ਵਾਲੀ ਗੱਲ ਹੈ ਰਸਗੁੱਲਾ ਵੇ ਮੂੰਹ 'ਚ ਪਾਉਂਦਾ ਪਿਆ ਉਹ ਖੋਤੇ ਦੇ ਬੱਚਿਆ ਬੰਦਾ ਤੇਰੇ ਗੁੱਲਾ ਪਾਵੇ ਮੂੰਹ 'ਚ ਪਾਵੇ ਮੂੰਹ 'ਚ ਹੈ ਯਾਰ ਕੋਈ ਆਵੇ ਆ ਕਿੱਦਾਂ ਡੰਗਰਾਂ ਨੂੰ ਨੱਚਦੇ ਪਏ ਨੇ ਲੋ ਫਿਰ ਕਹਿਣਾ ਜੇ ਕੁੜੀ ਇੱਦਾਂ ਕਰੇ ਕੁੜੀਆਂ ਇੱਦਾਂ ਕਰਨ ਤੇ ਫਿਰ ਕਹਿਣਾ ਕਰੈਕਟਰ ਲੈਸ ਨੇ ਇਹ ਨਾ ਬਦਨਾਮ ਕਰਨ ਡੀ ਆਪਣੇ ਭਰਾ ਦਾ ਪਿਓ ਦੀ ਇੱਜ਼ਤ ਬਦਨਾਮ ਕਰਦੇ ਤੇ ਇਹ ਨਹੀਂ ਕਰਨ ਡੇ ਇਹ ਨਹੀਂ ਕਰਦੇ ਪਏ ਇਹ ਬੜਾ ਮਹਾਨ ਕੰਮ ਕਰਦੇ ਪਏ ਨੇ
रील बनाएंगे ते आ लो आ वेखो चाह दे उत्ते नागणी रखी है बड़ा महान बहुत सोहना काम कर रहे ने देश वास्ते कौम वास्ते ये योद्धे ने साडी कौम दे भैन चुद भी दे पुत्रा की करन दे आ केड़े कंजर काम ने आ बहुत सोहना काम है तुहानू पुत्रा जित तक नशा लगा नहीं जितने लग गया ना सारी जमीना वेख जांदियां जमीना मां दे कांटे जेवरात वेख जांदे ने सारे आज जे फोकरियां ना मारिया करो आई नागणी लाई जी सवेरे उठ के फीम खाई दी है फुद्दू काम ने ये फुद्दू बंदे काम करते ने दादे तुसी बने हो हीरो साडे बंदे ने इन्हें चवलां नू हीरो बना देंदे पहला फिल्म आंदी होंदी जिहड़ा कुड़ी दी इज्जत लुटदा सी कुड़ी नू छेड़दा सी ओह विलन हुंदा सी ओह डाकू हुंदा सी ते हीरो बचांदा सी पर अजकल की हो गया हीरो ही कुड़ी दी इज्जत लुटदा फिरदा तो उन्होंने कहते हैं वाह क्या ते अच्छा ये वीडियो ने जी जी नागणी वाली ये थले मुंडे ने कमेंट तुम कभी पढ़े हो दिल भेजे ने आगा भेजिया अत गाडर और सारे तो नशा अजे तक लगे नहीं जो तू लग गया ना तो मां तेरी भैन जो दर दर तक ठोकरा ना ना खादी मेरे पुत्र बचा लो वो दे दो कोई धारा ही नशा दे दो मरदा पे घर पुत्र उदू पता लगेगा अजे तक शौक शौक करते फिरते ना पर कहते मां प्यो भी पता नहीं किदा देने यार कंजर रह रहे हो भी है आ देखो जेड़े व्याह जान के साले शराबा इदा पीते ने पता नहीं जिदा प्रोटीन साले विटामिन कि महान काम करते हैं यार तू घर दे पता नहीं किदा देने जे मैं वो कहना भाई जे कुड़ियां करना इदा इदा कुड़ियां करना इदा आवे पता नहीं किहड़े व्याह वाले ने उन्होंने बुलाया बिल मच्छी तू लड़ी जाते पी यार मच्छी मच्छी नहीं साले की खाधी पता नहीं कौन बुलाता यार इन्होंने व्याह जेड़े व्याह चल आखी हूं इन्होंने काम वेखी लैं लत्त फट के लो ओ यार लित्र मार मार के ना उत्तों फिर काम देखो ना तो गांडू वाले काम ने आ तुम काम अच्छा बने आप अपने आप जो गोरे ने तो गोरे वागू ना थोड़ा सीख लो तुम्हें पता थोड़े रीला बहर भी वेखते हैं लोग ये कोई इंडिया जो चलता नहीं कल पंजाब से इंस्टाग्राम चलता नहीं लोग भी देखते हैं बहर भी इंस्टाग्राम बहर भी चलता है इंटरनेशनल कम्यूनिटी तुम्हें वेखती है तो जे थोड़ी आम वीडियो वेख लैन बहर वाले बंदे तो की समझणगे की समझणगे हुण इंडिया वाले ने कहना लै इहदे च कोई माड़ी गल है ऐ कोई माड़ी गल इंडिया वाले ने इदे कहना असं भी इदे समझते भी कि माड़ी गल है ऐ आखो एक होर तुम दिखा मैं अलो अखा तो इदा घुटियां जिदा बंगा गर्ल फ्रेंड होंगी वेखो है ये बहर आके दिन काम कर असं भी जू आए तो असं अही भी उही यार तू मेरा यार है पंजाबी भरा मोडे का हथ रहा लेना गोरिया ने हसना ही साले हसते कद तू पीने यार वो गांडू समझते ने गे गे होंगे जरा मुंडे ना मुंडा जफ्फिया पावे वाल इन्ना प्यार करे फुद्दू हो चलो ठीक है इंडिया सू पता कि सा कल्चर इदा दें तो जो बहर के बंदे वे हसते हैं थोड़े तो फुद्दू हो थोड़ी जी लिमिट च रह के बढ़ाया करो बने तो तुम कहते अं गोरे वागू रहने ना सैलीब्रिटी जी गोरे वागू तो गोरे वागू थोड़ा दिमाग भी इस्तेमाल कर लिया करो फुद्दू मैन पता नहीं कि हाल वो एक गाला नहीं आया अजक मुंडे अणखी नहीं क्यूट बनना चाहते ने तो सही गल आखो ਕਿੱਦਾਂ ਕਿਊਟ ਬਣਿਆ ਫੁੱਦੀ ਯੋੜਦਾ ਆਪਣੇ ਆਪ ਚ ਹੈ ਪਤਾ ਨਹੀਂ ਯਾਰ ਕੀ ਸਮਝਦਾ ਹੈ ਕਿ ਮੇਰੇ ਤੇ ਕੁੜੀਆਂ ਕਿੰਨੀਆਂ ਮਰਦੀਆਂ ਮੈਂ ਕਿਊਟ ਲੈ ਕਿਊਟ ਨਹੀਂ ਗੇ ਲੱਗਦਾ ਤੂੰ ਗਾਂਡੂ ਲੱਗਦਾ ਫੁੱਦੂਆ ਇਹਦਾ ਮੇਰੇ ਕੋਲ ਸਬੂਤ ਹੈਗਾ ਸਭ ਤੋਂ ਵੱਧ ਗੰਦ ਸਾਡੇ ਪੰਜਾਬੀਆਂ ਨੇ ਪਾਇਆ ਸਭ ਤੋਂ ਵੱਧ ਗੰਦ ਸਾਡੇ ਪੰਜਾਬੀਆਂ ਨੇ ਪਾਇਆ ਟਿਕਟੋਕ ਵੇਖ ਲਓ ਚਾਹੇ ਇੰਸਟਾਗ੍ਰਾਮ ਵੇਖ ਲਓ ਚਾਹੇ ਯੂਟਿਊਬ ਵੇਖ ਲਓ ਆਹ ਵੇਖੋ ਆਹ ਪੰਜਾਬੀਆਂ ਮੈਂ ਸੱਚ ਪਹਿਲਾਂ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਗੱਲ ਦੱਸਾਂ ਮੈਂ ਅੱਜ ਤੋਂ ਸਾਲ ਪਹਿਲਾਂ ਕਹਿ ਦਿੱਤਾ ਸੀ ਆਹ ਮੇਰੀ ਵੀਡੀਓ ਵੇਖ ਲਓ ਭਲਾ मैं दसिया सी कि इंस्टाग्राम वलोगरां दे नुकसान की होने ने तो होने लग पे ने अजे तक 18 साल इन्होंने टप्पिया नहीं करना चूड़ा पा के वलोग बनाया करने रीला बनाया करने तो काम हो गया है आ कुड़ी मुंडे ने भी पाया वे चूड़ा तो वेखो की कर रहे ने लै आवे उहदी नक्क पुट रहे है चुम्मिया लै रहे है भी हराम दिया नहीं मतलब कि कैमरे अगे तो लुली खड़ी होंगी उदा कैमरे तो बिना नहीं लुली खड़ी होंगी सारे जो काम थोड़े घर के भी कुछ कहते यार भी उसका भरा कुड़ी का भरा भी नहीं कुछ कहता है भी तुम कि कंजर पुना खिला रहे हो इंस्टाग्राम से यार जो करना कोई चोला मोला तो बैडरूम च जाके कुंडी मार के कर लो पता नहीं इन्हें खड़ी रे लुली कैमरे सामने होंगी ग्रस्त की गल उदो करो जो ग्रस्त करना अजीब ही गल है यार आख लो ए सरदार वेख लो की बंदा करे चूड़ा इन्होंने भी पाया पता नहीं भैन चो तुम नाम मर्द ते नहीं कहते मेरे को सबूत हैगा चक्कर की साला मैं समझ नहीं आती यार ज्यादा ही प्यार कैमरे की सारा प्यार आता तो भावे कैमरा ऑफ होते लित्र लित्र होंगी एक दूजे के मुंह से चंडा छड़ते हो भैन चुद ना सुनता नहीं जी तू मेरे वास्ते दुध पत्ती पा दे कटिया किस्म की बेवकूफ औरत अपने पति परमेश्वर तो चाह बनवानी है अब बंदा वेखो
ਕਿੰਨਾ ਸਿਆਣੀਆਂ ਗੱਲਾਂ ਕਰਦਾ ਬੰਦਾ ਨਾ ਆ ਵੇਖੋ ਐੜਾ ਅੰਤਰਜਮੀ ਰਾਰਾ ਸਾਡਾ ਰਖਵਾਲਾ ਤੱਤਾ ਤਾਤਾ ਦੇ ਨਾਲ ਕਿੰਨਾ ਸੋਹਣੀ ਪੱਗ ਬੰਨੀ ਕਿੰਨੀ ਸੋਹਣੀ ਦਾੜੀ ਹੈ ਕਿੰਨੀਆਂ ਸਿਆਣੀਆਂ ਗੱਲਾਂ ਕਰਨ ਡੇ ਆ ਕਰਦਾ ਪੈਣਾ ਲੱਛਣ ਵੇਖੋ ਇਸ ਬੰਦੇ ਦੇ ਆਪਣੀ ਘਰ ਵਾਲੀ ਨੂੰ ਤਿਆਰ ਹੁੰਦਾ ਦਿਖਾਉਂਦਾ ਵੇ ਇਹ ਖੋਤੀ ਦਾ ਬੱਚਾ ਕਿੱਥੇ ਹੱਲ ਉੱਤੋਂ ਸਾਰੀ ਫੈਮਿਲੀ ਸਰਦਾਰ ਏ ਸਰਦਾਰ ਏ ਸਾਰੀ ਫੈਮਿਲੀ ਉਹ ਯਾਰ ਤੂੰ ਵਾਕੇ ਤੂੰ ਸਾ ਕੀ ਹੋ ਕੀ ਗਿਆ ਬੰਦਿਆਂ ਨੂੰ ਯਾਰ ਅਗਲੋ ਕੋਲ ਗਿੱਟੀਆਂ ਚ ਆ ਗਈ ਪੜ੍ਹੇ ਲਿਖੇ ਮੁੰਡੇ ਨੇ ਨੌਕਰੀ ਨਹੀਂ ਮਿਲਦੀ ਕੋਈ ਹੋਰ ਕੰਮ ਕਰ ਲਓ ਜ਼ਰੂਰੀ ਭੈਣ ਚੋਦ ਮਿਲ ਗਈ ਰੀਲਾਂ ਵਾਲੇ ਪਾਸੇ ਇਹ ਆਇਆ ਇਹ ਕਪਲ ਪੜ੍ਹਿਆ ਲਿਖਿਆ ਵੇ ਮੈਂ ਵੇਖਿਆ ਇਹਨਾਂ ਨੂੰ ਸਾਰੇ ਮੈਨੇ ਤੇ ਰੀਸਰਚ ਕਰਕੇ ਉਹਨਾਂ ਨਾਲ ਮੈਂ ਇੱਦਾਂ ਨਹੀਂ ਬੋਲਦਾ ਪੜ੍ਹੇ ਲਿਖੇ ਨੇ ਦੋਨੇ ਮੀਆਂ ਬੀਬੀ ਪਰ ਹੈ ਜੋਬ ਵੀ ਕਰ ਰਹੇ ਨੇ ਪਰ ਇੱਕ ਸਾਈਡ 'ਤੇ ਬਿਜ਼ਨਸ ਵੀ ਚਲਾ ਰਹੇ ਨੇ ਕਿਹੜਾ ਆ ਜਿਹੜਾ ਕੰਜਰ ਪੁਣੇ ਵਾਲਾ ਵੀ ਖੋਤੀ ਦੇ ਜੋ ਕੋਈ ਸਾਈਡ 'ਤੇ ਬਿਜ਼ਨਸ ਚਲਾਉਣਾ ਕੋਈ ਦੁਕਾਨ ਖੋਲ੍ਹ ਲਓ ਕੋਈ ਰੇਹੜੀ ਲਾ ਲਓ ਉਹ ਹੋਰ ਸੌ ਕੰਮ ਨੇ ਪਰ ਨਹੀਂ ਇਹਨਾਂ ਨੇ ਤਾਂ ਕੰਜਰ ਬਣ ਕੇ ਕਹਿੰਦੇ ਨੇ ਅਸੀਂ ਅੱਗੇ ਜਾਣਾ ਵੇ ਦੁਨੀਆਂ 'ਤੇ ਨਾ ਅਸੀਂ ਕੰਜਰ ਬਣ ਕੇ ਹੀ ਬਣਨਾ ਆ ਵੇਲਾ ਆ ਕਿਹੜਾ ਖੇਖਣ ਕੀ ਕਰਦੇ ਰਹਿੰਦੇ ਯਾਰ ਕੈਮਰੇ ਅੱਗੇ ਸਾਲਾ ਕਿਹੜਾ ਪਿਆਰ ਵਾਲਾ ਉਹ ਗੁੱਡਾ ਚੋਕਲੇਟ ਦੇ ਅੱਗੇ ਰੱਖੀ ਜੰਮੀ ਭੈਣ ਕੀ ਸਾਲੀਆਂ ਘੂਸੀਆਂ ਭੋਰਦੇ ਮੈਨੂੰ ਨਹੀਂ ਸਮਝ ਆਉਂਦੀ ਯਾਰ ਸਾਲੇ ਸਾਡੇ ਵੀ ਵਿਆਹ ਹੋਏ ਨੇ ਭੈਣ ਚੋ ਗਰਲ ਫਰੈਂਡ ਆ ਰਹੀਆਂ ਨੇ ਪਰ ਇਹ ਚੀਜ਼ਾਂ ਨੇ ਕਦੀ ਕੀਤੀਆਂ ਐਡੀਟਰ ਸਾਹਿਬ ਕੱਟ ਕਰ ਦਿਓ ਭੈਣ ਚੋ ਆ ਗਰਲ ਫਰੈਂਡ ਵਾਲੀ ਗੱਲ ਅਤੇ ਪਰ ਆਹੋ ਮਤਲਬ ਕੀ ਯਾਰ ਕੀ ਦਿਖਾਉਣਾ ਕੀ ਚਾਹੁੰਦੇ ਹੋ ਤੁਸੀਂ ਕਿੱਡੇ ਸੋਹਣੇ ਤੁਸੀਂ ਬੰਦੇ ਹੋ ਯਾਰ ਇਹ ਕੀ ਯਾਰ ਭੈਣ ਚੋ ਫਿਰ ਅਸੀਂ ਕੋਈ ਆਪਣਾ ਓਪੀਨੀਅਨ ਦੇ ਦਈਏ ਤਾਂ ਕਹਿੰਦੇ ਨਾ ਜਲ ਜੈਲਸ ਕਰਦੇ ਨੇ ਚਲੋ ਛੱਡੋ ਇਹਨਾਂ ਨੂੰ ਬੜੀ ਹੋ ਗਈ ਇਹਨਾਂ ਦੀ ਅਤੇ ਪਰ ਹੁਣ ਵੱਧਿਆ ਜੀ ਅਗਲੇ ਕੁੱਤੇ ਖਾਣੀ ਵੱਲ ਉਹ ਕਿਹਦੀ ਚੰਨ ਕੌਰ ਦੀ ਚੰਨ ਕੌਰ ਨੂੰ ਪਈਆਂ ਗਾਲਾਂ ਕਿੱਥੇ ਉਹ ਵੀ ਤੁਹਾਨੂੰ ਮੈਂ ਦੱਸਦਾ ਸਾਰੀ ਗੱਲ ਦੱਸਦਾ ਤੁਹਾਨੂੰ ਮੈਂ ਪੂਰੀ ਸਵਾਰ ਕੇ ਵੇਖੋ ਜਦੋਂ ਵਲੋਗਰਾਂ ਨੂੰ ਤੁਸੀਂ ਇਹਨਾਂ ਦੇ ਚੈਨਲ 'ਤੇ ਜਾ ਕੇ ਵੀਡੀਓ ਥੱਲੇ ਕਮੈਂਟ ਕਰੋ ਨਾ ਜਿਹੜਾ ਕਮੈਂਟ ਇਹਨਾਂ ਦੇ ਹੱਕ 'ਚ ਉਹ ਤਾਂ ਇਹਨਾਂ ਨੇ ਰੱਖ ਲੈਣਾ ਜਿੱਥੇ ਲਿਖਿਆ ਸੋ ਕਿਊਟ ਜੀਜੂ ਸੋ ਕਿਊਟ ਦੀ ਸਵੀਟ ਕਪਲ ਨਾਈਸ ਕਪਲ ਉਹ ਇਹਨਾਂ ਨੇ ਕਮੈਂਟ ਰੱਖ ਲੈਣੇ ਨੇ ਅਤੇ ਜਿੱਥੇ ਇਹਨਾਂ ਨੂੰ ਕੋਈ ਮੱਤ ਦੀ ਗੱਲ ਦੱਸੀ ਹੋਈ ਨਾ ਵੀ ਭਾਅ ਜੀ ਇੱਦਾਂ ਨਾ ਕਰੋ ਭਾਅ ਜੀ ਆਹ ਨਾ ਕਰੋ ਦੀਦੀ ਜੀ ਤੁਸੀਂ ਆਹ ਨਾ ਕਰੋ ਉਹ ਕਮੈਂਟ ਡਿਲੀਟ ਕਰ ਦਿੰਦੇ ਨੇ ਆਪਣੇ ਚੈਨਲ 'ਤੇ ਪਰ ਇਹਨਾਂ ਦੀ ਔਕਾਤ ਉਦੋਂ ਪਤਾ ਲੱਗਦੀ ਹੈ ਕਿ ਇਹਨਾਂ ਨੂੰ ਲੋਕ ਕਿੰਨਾ ਕੁ ਪਿਆਰ ਕਰਦੇ ਨੇ ਜਦੋਂ ਇਹ ਘਰੋਂ ਬਾਹਰ ਨਿਕਲਦੇ ਨੇ ਮਤਲਬ ਕਿ ਜਦੋਂ ਇਹ ਕਿਸੇ ਹੋਰ ਚੈਨਲ 'ਤੇ ਜਾਂਦੇ ਨੇ ਆਪਣੇ ਚੈਨਲ 'ਤੇ ਕਮੈਂਟ ਡਿਲੀਟ ਕਰ ਦੇਣਗੇ ਨੈਗੇਟਿਵ ਪਰ ਜਿਹੜਾ ਕਿਸੇ ਹੋਰ ਦੇ ਚੈਨਲ ਉੱਥੇ ਨਹੀਂ ਨੈਗੇਟਿਵ ਕਮੈਂਟ ਡਿਲੀਟ ਕਰ ਸਕਦੇ ਹੁਣ ਚੰਨ ਕੌਰ ਗਈ ਹੈ ਕਿਸੇ ਇੰਸਟਾਗ੍ਰਾਮ 'ਤੇ ਰੀਲ ਬਣਾਉਣ ਨਾ ਕਿਸੇ ਪਤਾ ਨਹੀਂ ਲਹਿੰਗੇ ਲੂੰਗੇ 'ਚ ਪ੍ਰਮੋਸ਼ਨ ਕਰਨੀ ਸੀ ਆਹ ਵੇਖੋ ਕਿ ਪੇਜ ਵਾਲੇ ਨੇ ਚਾੜੀ ਹੈ ਕਿ ਬਿਊਟੀ ਪਾਰਲਰ ਸੀ ਕੋਈ ਉਹਨੇ ਚਾੜੀ ਹੈ ਸਹੀ ਹੈ ਅਤੇ ਹੁਣ ਇਹਦੇ ਕਮੈਂਟ ਪੜ੍ਹਿਓ ਇਹਨੂੰ ਲੋਕਾਂ ਨੇ ਕਮੈਂਟ ਪੜ੍ਹਨ ਵਾਲੇ ਨੇ ਹੁਣ ਪਹਿਲਾ ਕਮੈਂਟ ਪੜ੍ਹੋ ਵੈਨ ਯੂ ਪੁੱਟ ਆਈਫੋਨ ਕਵਰ ਔਨ ਨੋਕੀਆ 3310 ਫੁੱਦੂ ਜਿਹੀ ਐਂਟੀ ਵੈਰੀ ਨਾਈਸ ਇੱਕ ਕਮੈਂਟ ਇਹਦੇ ਹੱਕ 'ਚ ਠੀਕ ਹੈ ਫੁੱਦੂ ਜਲੂਸ ਫੁੱਲ ਜਲੂਸ ਕੀ ਮਿਲਦਾ ਆਪਣਾ ਜਲੂਸ ਕਢਾ ਕੇ ਤੈਨੂੰ ਇਹ ਬਕਵਾਸ ਠੀਕ ਹੈ ਅੱਗੇ ਪੜ੍ਹੋ ਬਕਵਾਸ ਲੱਗਦੀ ਹੈ ਬੇਕਾਰ ਲੱਗਦੀ ਕਿੰਨੀ ਬਕਵਾਸ ਲੱਗਦੀ ਸੋਰੀ ਟੂ ਸੇ ਬਟ ਮੇਕਅਪ ਡਜ਼ ਨੋਟ ਸੂਟਸ ਯੂ ਉਹ ਮੇਰੀ ਅੰਗਰੇਜ਼ੀ ਆਏ ਅੱਛਾ ਜੀ ਅੱਗੇ ਪੜ੍ਹੋ ਮੇਕਅਪ ਕਰਕੇ ਹੀ ਵਧੀਆ ਲੱਗੇ ਮੈਨੂੰ ਮੇਕਅਪ ਤੋਂ ਬਿਨਾਂ ਡਰ ਗਈ ਸੀ ਮੈਂ ਵੀ ਡਰ ਗਿਆ ਸੀ ਡੋਂਟ ਵਰੀ ਅਬਾਊਟ ਨੈਗੇਟਿਵ ਕਮੈਂਟ ਸਿਸ ਯੂ ਆਰ ਸੋ ਕਿਊਟ ਐਂਡ ਯੂਅਰ ਕੋਸਟਿਊਮਸ ਐਂਡ ਜੂਲਰੀ 100% ਸੂਟਡ ਯੂਅਰ ਲੁਕਸ ਲਾਈਕ ਅ ਕੁਈਨ ਗੋਲਡ ਬਲੈਕ ਯੂ ਸਿਸ ਆਹ ਜਿਹੜੀ ਸਿਸ ਕਰਦੀਆਂ ਨਾ ਸਿਸ ਸਿਸ ਇਹੀ ਇਹਨਾਂ ਦੀ ਢੂਈ ਪੜਵਾਉਂਦੀਆਂ ਨੇ ਅੱਗੋਂ ਇਹਨੂੰ ਜਵਾਬ ਹੀ ਦਿੱਤਾ ਕੁੜੀ ਨੇ ਆਹ ਸਿਸ ਸਿਸ ਕਰਨ ਵਾਲੀਆਂ ਨੂੰ ਵੇਖੋ ਆਹ ਜਿਹੜੀਆਂ ਦੀਦੂ ਦੀਦੂ ਕਰਦੀਆਂ ਦਾ ਮੂੰਹ ਨਹੀਂ ਥੱਕਦਾ ਹੁੰਦਾ ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਕੋ ਵੀ ਬਿਊਟੀ ਟਿਪਸ ਪਹਿਲਾਂ ਆਪਣੇ ਇਹਨਾਂ ਨੂੰ ਕਹੋ ਕਿ ਬਿਊਟੀ ਟਿਪਸ ਪਹਿਲਾਂ ਆਪਣੇ 'ਤੇ ਅਪਲਾਈ ਕਰਨ ਐਵੇਂ ਹੀ ਲੋਕ ਇਹਨਾਂ ਨੂੰ ਚੜਾ ਦਿੰਦੇ ਨੇ ਬਿਲਕੁਲ ਆਹ ਕੁੜੀ ਨੇ ਸੋਹਣਾ ਕਮੈਂਟ ਕੀਤਾ ਬੱਬਰ ਸ਼ੇਰ ਨਹੀਂ ਹੈ ਜਿਹਦੀ ਵਸਦੀ ਰਹਿ ਮੇਰੀ ਭੈਣ ਜਿਹਨਾਂ ਦੀ ਜ਼ਮੀਰਾਂ ਜਾਗਦੀਆਂ ਨੇ ਨਾ ਉਹ ਤਾਂ ਇਹਨਾਂ ਨੂੰ ਜਵਾਬ ਦਿੰਦੀਆਂ ਨੇ ਠੀਕ ਰਾਹ ਰਾਹ ਕੇ ਬਕਵਾਸ ਉਂਝ ਸੋਹਣੀ ਲੱਗਦੀ ਸੀ ਬਟ ਰੀਅਲ ਫੇਸ ਬਹੁਤ ਬੇਕਾਰ ਆ ਮੈਂ ਚੌਕਟ ਯਾਰ ਆਈ ਬਲੋਗ ਯੂ ਇੰਨਾ ਰੈਡੀ ਤਾਂ ਆਪਣੇ ਮੈਰਿਜ 'ਤੇ ਵੀ ਨਹੀਂ ਹੋਈ ਸੀ ਭੈਣ ਤੂੰ ਉਸ ਦਿਨ ਤਾਂ ਇੱਕ ਸੂਟ ਹੀ ਪਾਇਆ ਸੀ ਸਿੰਪਲ ਬਟ ਬੇਗੈਰ ਮੇਕਅਪ ਉੱਪਰੋਂ ਓਵਰ ਐਕਟਿੰਗ ਬਹੁਤ ਜ਼ਿਆਦਾ ਕਰਦੀ ਤੂੰ ਪੂਰੀ ਝੱਲੀ ਲੱਗ ਰਹੀ ਹੈ ਐਂਟੀ ਲੱਗਦੀ ਬੇਕਾਰ ਮੇਕਅਪ ਕੀਤਾ ਨੱਕ ਕਿਵੇਂ ਦਾ ਇਹਦਾ ਛੋਟਾ ਕਿੰਨਾ ਬਕਵਾਸ ਐਂਟੀ ਲੱਗਦੀ ਆ
गल नहीं बनी मोटी किन्नी लहंगा भी बेकार अज रियल फेस शो होया नहीं तो फिल्टर ला ला के पता नहीं किन्ना का सोहना दिखाउंदी अपने आप नो सही गल सही गल सही गल किन्ना खराब है फेस बावा भी कारियां ड्रामे बाज मैं तेनु बहुत सोहनी समझदी सी आई हुई ठीक है लास्ट कमेंट पढ़ी है फेस किन्ना खराब है चन कौर दा उंज ब्यूटी टिप्स दिंदे कहंदे फेशियल यूज करो आ सही कमेंट सी उदा इन्होंने चैनल से चल जाओ जूड़ा ट्यूटोरियल मेकअप ट्यूटोरियल लिपस्टिक ट्यूटोरियल के दिन ट्यूटोरियल भी दिखाओ हरा का ट्यूटोरियल भी दिखाओ गाला मेरे को सुन देने बीप ला दियो जी मैं गाल कड़ी खोती दे बच्चे अच्छा जी वध अगली कुत्ते खाणी मल और कुत्ते खाणी हो लगी मिस्टर एंड मिसेस बाबा जी ने बहुत ज्यादा नाप चुकी है इधर देख लो अगी कर रही हां कोई गिफ्ट देने की कीती गल फाइनली मिस बावा ने पाली छोटी ड्रेस मिस बावा ने ले शो ड्रेस साला हर गल च मिस ओ तेरी कोई औकात नहीं भैन चुदा जेड़ा बंदे नू साले नू अपने ते विश्वास नहीं है अपने ते कॉन्फिडेंस नहीं है उनू दुनिया ने जुत्तियां ही मारनियां भैन चुदा साला बंदर है तेरे नू साले बंदर चंगे हुंदे ने भैन चुदा साला धक्के नाल अपनी जनानी नू अगे करदा धक्के नाल साला भावें आ वेखो तुसी एक छोटी जी गल तुहानू सारे नू पता है कि मिस्टर एंड मिसेस बावा दी होई लव मैरिज है ना ਇਹ ਨੋਰਮਲ ਗੱਲ ਜਦੋਂ ਵੀ ਮੁੰਡਾ ਲਵ ਮੈਰਿਜ ਦੇ ਵਿੱਚ ਕੁੜੀ ਦਾ ਹੱਥ ਮੰਗਣ ਜਾਂਦਾ ਤੇ ਕੁੜੀ ਦੇ ਘਰ ਦੇ ਨੋਰਮਲ ਗੱਲ ਪੁੱਛਦੇ ਨੇ ਮੁੰਡੇ ਨੂੰ ਵੀ ਤੁਸੀਂ ਕਿਤੇ ਪਹਿਲਾਂ ਮਿਲੇ ਤੇ ਨਹੀਂ ਤੇ ਮੁੰਡਾ ਬੜੇ ਨਾ ਫਕਰ ਨਾ ਕਹਿੰਦਾ ਨਹੀਂ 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 ਆਂਟੀ ਜੀ ਸਾਡਾ ਉਹ ਪਿਆਰ ਮੰਮੀ ਜੀ ਆਂਟੀ ਵੀ ਨਹੀਂ ਕਹਿੰਦਾ ਨਹੀਂ ਨਹੀਂ ਮੰਮੀ ਜੀ ਸਾਡਾ ਉਹ ਪਿਆਰ ਨਹੀਂ ਸਾਡਾ ਜਿਸਮਾਂ ਦਾ ਪਿਆਰ ਨਹੀਂ ਸਾਡਾ ਤਾਂ ਰੂਹਾਂ ਦਾ ਪਿਆਰ ਹੈ ਮੈਂ ਤਾਂ ਨਹੀਂ ਅੱਜ ਤੱਕ ਮਿਲੇ ਆਪਾਂ ਨੇ ਇੱਦਾਂ ਦੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਵਰਗੇ ਨਾ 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 ਇੱਦਾਂ ਕਹਿੰਦੇ ਨੇ ਤੇ ਉਸ ਤੋਂ ਬਾਅਦ ਕੱਲ ਜਾਂ ਪਰਸੋਂ ਇਹਨੇ ਇੱਕ ਸਟੋਰੀ ਪਾਈ ਮਿਸ ਮਿਸ ਇਹਨੇ ਬਾਵਾ ਨੇ ਨਾ ਆਹ ਵੇਖੋ ਫੋਟੋ ਵੇਖੋ ਥੱਲੇ ਕੇ ਕੈਪਸ਼ਨ ਵੇਖੋ ਕੀ ਲਿਖਿਆ ਮੈਰਿਜ ਤੂੰ ਪਹਿਲਾਂ ਦੀ ਪਹਿਲਾਂ ਸਾਰੇ ਵਿਆਹ ਕਰਾਉਣ ਲੱਗੇ ਤੂੰ ਕਹਿਣਾ ਨਹੀਂ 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 ਸਾਡਾ ਤੇ ਜਿਸਮਾਨੀ ਪਿਆਰ ਨਹੀਂ ਰੂਹਾਂ ਦਾ ਪਿਆਰ ਏ ਜੇ ਹੁਣ ਕੁੜੀ ਦੇ ਭਰਾ ਨੇ ਜਾਂ ਕੁੜੀ ਦੇ ਪਿਓ ਨੇ ਜਾਂ ਕੁੜੀ ਦੇ ਮਾਂ ਨੇ ਵੇਖ ਲਈ ਹੋਵੇ ਉਹ ਕਹਿੰਦੀ ਹੋਣੀ ਤੁਸੀਂ ਪੁੱਤਰ ਸਾਨੂੰ ਫੁੱਦੂ ਬਣਾਇਆ ਸੀ ਤੂੰ ਸਾਨੂੰ ਕਹਿੰਦਾ ਇਹ ਮਿਲੇ ਨਹੀਂ ਫਿਰ ਦੁਨੀਆ ਕਾੜੀ ਉਹ ਕਹਿੰਦੀ ਕਹਿੰਦੀ ਭੈਣ ਚੋਦ ਜੇ ਆ ਹੁਣ ਕੁੜੀ ਦੇ ਜਿਹੜਾ ਭਰਾ ਵੀ ਉਹਦੇ ਦੋਸਤ ਵੀ ਦੇਖਦੇ ਹੋਣੇ ਨੋਰਮਲ ਗੱਲ ਏ ਆਪਣੇ ਮਹੱਲੇ ਜਿਹੜੇ ਫੇਮਸ ਹੀ ਹੋਣੇ ਨੇ ਨਾ ਤੇ ਉਹ ਕੀ ਕਹਿੰਦੇ ਹੋਣੇ ਤੇਰੀ ਭੈਣ ਦੀ ਤੇਰੀ ਭੈਣ ਯਾਰ ਉਹ ਪਹਿਲਾਂ ਵੀ ਮਿਲਦੀ ਸੀ ਬਾਬਾ ਨੂੰ ਹੈ ਭੈਣ ਚੋਦ ਯਾਰ ਕੀ ਭੈਣ ਚੋਦ ਤੂੰ ਇੱਜ਼ਤ ਕਰਾਉਣਾ ਪਿਆ ਆਪਣੇ ਘਰਦਿਆਂ ਦੀ ਹੈ ਡੰਗਰਾ ਧੱਕੇ ਨਾਲ ਯਾਰ ਹਰ ਚੀਜ਼ ਉਹਨੂੰ ਮਾਰ ਛੱਡਦਾ ਇਹਨੂੰ ਸਾਲੇ ਨੂੰ ਪਤਾ ਕਿ ਵੀਡੀਓ ਜਿਹੜੀਆਂ ਨੇ ਵਲੋਗ ਮੁੰਡੇ ਵੇਖਦੇ ਨੇ ਸਿਰਫ ਜਨਾਨੀਆਂ ਕਰਕੇ ਇਹਨੂੰ ਸਾਰੇ ਨੂੰ ਸਾਫ ਸਾਰਿਆਂ ਨੂੰ ਪਤਾ ਇਹਨੂੰ ਕੱਲੇ ਇਹਨੂੰ ਸਾਰੇ ਵਲੋਗਰਾਂ ਨੂੰ ਪਤਾ ਇਸ ਕਰਕੇ ਹਰ ਕੈਪਸ਼ਨ 'ਚ ਮਿਸਿਸ ਸਾਲਿਆ ਤੂੰ ਵੀ ਆਪਣਾ ਨਾਮ ਪਾਲਾ ਕਿ ਮਿਸਟਰ ਤੂੰ ਸਾਰੇ ਫਿਰ ਚੈਨਲ ਦਾ ਨਾਮ ਕਿਉਂ ਰੱਖਿਆ ਮਿਸਟਰ ਐਂਡ ਮਿਸਿਸ ਬਾਵਾ ਕੱਟ ਕੇ ਸਾਲਾ ਮਿਸਟਰ ਨੂੰ ਕਰਦੇ ਲਿਖਦੇ ਮਿਸਿਸ ਬਾਵਾ ਚੈਨਲ ਜਦੋਂ ਸਾਲਾ ਹਰ ਚੀਜ਼ ਮਿਸਿਸ ਬਾਵਾ ਕਰਦੀ ਏ ਤੂੰ ਇੱਥੇ ਆਪਾਂ ਛਿੱਕੂ गंदा व्लॉग बनाया ना मैं कहना यार तेरे सोहरे ने तेरा साला वो तेनू जल कहता जाता है ओहदे कोल लित्तर क्यों नहीं लगता तेरे बूथे ते लित्तर क्यों नहीं छड़दा भगाते यार आ वेखो आई वॉन्ट सैकंड बेबी राइट नाउ राइट नाउ राइट नाउ क्यों टंगा चक दे अपनी कमेला लल्ला लल्ला कर ला इथू कर ला मेरा कर ला राइट नाउ भैन दा यार डंगर वीडियो बनाई इन्हें ते फिर उस वीडियो वेख की कुछियां की भोरदा पिया ड्रामा तो नहीं कर रहे कोल कोल हो के ना प्रैंक करता पिया कभी हाथ चुमदे है कोल कोल हुंदा जदू मियां बीबी अपनी प्राइवेटली गल करते हो जे तीसरा बंदा उन्हें वेखे जे कोई मियां बीबी आपे च गल करदे पे तुसी ओ प्राइवेट गल करदे पे मियां बीबी ओही तुसी गल सुनो भी असीं ओ भी गल इह करदे होणगे असीं बच्चा करीए कि ना करीए ओ किड्डी रोमांटिक गल हुंदी ना उदों ओ माहौल रोमांस वाला हुंदा जदों मियां बीबी डिस्कशन करदे होणगे जे तीसरा बंदा सुनदा पिया
ਉਹਦੇ ਤੇ ਆਪਣੇ ਆਪ ਰਮਾਨ ਜਾਗ ਰਹੇ ਨੇ ਇਧਰੋਂ ਸੁੱਤੇ ਪਏ ਹੈ ਤੇ ਥੱਲੇ ਮੁੰਡੇ ਨਾ ਕਮੈਂਟ ਕਰਦੇ ਪਏ ਵੀਡੀਓ ਥੱਲੇ ਯਾਰ ਮੇਰਾ ਤੇ ਵਿਆਹ ਕਰਾਉਣ ਨੂੰ ਦਿਲ ਕਰਾਇਆ ਉਹ ਯਾਰ ਮੈਂ ਤੇ ਭੈਣ ਚ ਇੰਨੀ ਵਾਰੀ ਹੱਥ ਰੱਸੀ ਕੀਤੀ ਉਹ ਯਾਰ ਮੈਂ ਉਹ ਸਾਲਿਆ ਕੀ ਤੂੰ ਕੀ ਆਪਣੀ ਜਨਾਨੀ ਨੂੰ ਇਧਰੋਂ ਚੰਗਾ ਤੇ ਭੈਣ ਚ ਹੀਰਾ ਮੰਡੀ ਛੱਡਿਆ ਸਾਰੇ ਚੰਗੇ ਪੈਸੇ ਕਮਾ ਲਿਆ ਕਰਨੇ ਉਹਨੇ ਗ੍ਰਾਹਕ ਕੇ ਸਾਹਮਣੇ ਮੂੰਹ ਬੰਦ ਰੱਖਣਾ ਔਰ ਟਾਂਗੇ ਅੱਛੇ ਸੇ ਖੁੱਲ ਦੇਣ ਉਦਾਂ ਵੀ ਉਹਦੀ ਇੱਜ਼ਤ ਵੇਚਦਾ ਹੀ ਪਿਆ ਜੇ ਉੱਥੇ ਟੰਗਾ ਉਹਨੇ ਚੱਕਦੇ ਤੇ ਫੇਰ ਕੀ ਹੋ ਚੱਲਿਆ ਯਾਰ ਕੱਢਿਆ ਵਾਕਿਆ ਤੇਰੇ ਸੱਸ ਸਹੁਰਾ ਕੁਛ ਨੀ ਕਹਿੰਦੇ ਪਤਾ ਨੀ ਕਿੱਦਾਂ ਦੇ ਨੇ ਯਾਰ ਬੰਦੇ ਮੈਨੂੰ ਨੀ ਸਮਝ ਆਉਂਦੀ ਅੱਗੇ ਦੇ ਕੈਪਸ਼ਨ ਸਾਰੇ ਪੜ੍ਹਨ ਵਾਲੇ ਨੇ ਹੁਣ ਵੇਖੀ ਪੜ੍ਹੇ ਹੀ ਆਓ ਮਿਸਰ ਬਾਵਾ ਨੇ ਲਾਈ ਸ਼ੋਰਟ ਰੈਸ ਮੰਮੀ ਨੇ ਦੇਖੋ ਕੀ ਕੀਤਾ ਗੁੱਸਾ ਗੁੱਸਾ ਆ ਰਿਹਾ ਮੈਨੂੰ ਕੰਟਰੋਲ ਕੰਟਰੋਲ ਦੇਖੋ ਮੰਮੀ ਨੇ ਦੱਸੀ ਡੈਡੀ ਦੀ ਆਉਂਦੀ ਵਜ੍ਹਾ ਕੀ ਦੱਸਿਆ ਮੰਮੀ ਨੇ ਆ ਡੈਡੀ ਦੇ ਆਉਂਦੀ ਵਜ੍ਹਾ ਕੀ ਕਿਹਾ ਮੰਮੀ ਨੇ ਵੀ ਬੜੇ ਸਾਲ ਹੋ ਗਏ ਤੈਨੂੰ ਚਾਰ ਸਾਲ ਹੋ ਗਏ ਮਿਲੇ ਨੀ ਸੀ ਆਖਿਰਕਾਰ ਮੈਂ ਵੀ ਇੱਕ ਔਰਤ ਹਾਂ ਮੇਰੇ ਵੀ ਕੋਈ ਅਰਮਾਨ ਨੇ ਸਾਡੀ ਵੀ ਜਿਸਮਾਨੀ ਭੁੱਖ ਹੁੰਦੀ ਇਸ ਕਰਕੇ ਮੇਰਾ ਦਿਲ ਦਾਣਾ ਭੁੜਕਦਾ ਪਿਆ ਫਿਰ ਮੈਂ ਤੇਰੇ ਪਾਪਾ ਨੂੰ ਫੋਨ ਲਾਇਆ ਮੈਂ ਕਿਹਾ ਆ ਜਾ ਹੁਣ ਉਹ ਵੀ ਅੱਗੋਂ ਕਹਿੰਦਾ ਸੀ ਵਾਹਵਾ ਚੇਰੀ ਹੋ ਗਏ ਨੇ ਹੱਥ ਰੱਸੀ ਦੇ ਕੰਮ ਅਸੀਂ ਸਾਰਦੇ ਪਏ ਸੀ ਤਾਂ ਆਇਆ ਉਹ ਠੋਕਾ ਠਕਾਈ ਕਰਨ ਆਇਆ ਵੀ ਸਾਲਾ ਕੀ ਯਾਰ ਘਰ ਦੀਆਂ ਗੱਲਾਂ ਨੇ ਉਹ ਵਿਚਾਰਾ ਪਤਾ ਨੀ ਜ਼ਮੀਨ ਵੇਚਣ ਆਇਆ ਕੋਈ ਪਤਾ ਨੀ ਪਲਾਟ ਲੈਣ ਆਇਆ ਕੋਈ ਸੋ ਕੰਮ ਕਰਨ ਆਇਆ ਹੋਣਾ ਕੋਰਟ ਕਚਹਿਰੀਆਂ ਦੇ ਮੰਮੀ ਨੇ ਦੱਸੀ ਆਉਣ ਦੀ ਵਜ੍ਹਾ ਸਾਰੇ ਆਪਣੇ ਘਰ ਦੀਆਂ ਗੱਲਾਂ ਆਪੇ ਦੱਸੀ ਜਾਂਦੇ ਪਏ ਨੇ ਬਾਹਰ ਤੇ ਫਿਰ ਆ ਫੁੱਦੂ ਜੀ ਇਹਨਾਂ ਦੇ ਕਈ ਚੇਲੇ ਆ ਜਾਂਦੇ ਨੇ ਇੰਦਰ ਕੀਰਤ ਦੇ ਖਾਸ ਕਰਕੇ ਇੰਦਰ ਕੀਰਤ ਦੇ ਆਉਂਦੇ ਨੇ ਦਗੜ ਦੱਲੇ ਫਿਰ ਕਹਿੰਦੇ ਉਹਨਾਂ ਦੀ ਲਾਈਫ ਹੈ ਜੋ ਮਰਜ਼ੀ ਸਾਰੇ ਸਾਡੀ ਲਾਈਫ ਨਹੀਂ ਹੈ ਅਸੀਂ ਜੋ ਮਰਜ਼ੀ ਬੋਲੀਏ ਜੋ ਮਰਜ਼ੀ ਕਰੀਏ ਤੁਹਾਨੂੰ ਕੀ ਸਾਡੀ ਲਾਈਫ ਨਾ ਲੱਗੇ ਮੈਂ ਦੇ ਯਾਰ ਉਹਨਾਂ ਦੀ ਲਾਈਫ ਲਾਈਫ ਸਾਡੀ ਲਾਈਫ ਕੋਈ ਨਹੀਂ ਮਿਸ ਬਾਵਾ ਹੋਈ ਤਿਆਰ ਬਰਥਡੇ ਫੰਕਸ਼ਨ ਤੂੰ ਨਹੀਂ ਤਿਆਰ ਹੋਇਆ ਸਾਰੇ ਮਿਸ ਬਾਵਾ ਹੀ ਤਿਆਰ ਹੋਈ ਤੂੰ ਤੂੰ ਕੀ ਚੌਂਕੀਦਾਰ ਭੈਣ ਜਦੋਂ ਦਾ ਸਾਰੇ ਮਹੱਲੇ ਵਾਲੇ ਆਉਂਦੇ ਨੇ ਪੁੱਤਰਾ ਤੂੰ ਜਨਾਨੀ ਦੇ ਥੱਲੇ ਲੱਗਾ ਮੈਨੂੰ ਉੱਤੇ ਠੰਡ ਲੱਗਦੀ ਤੂੰ ਨਹੀਂ ਤਿਆਰ ਹੋਇਆ ਉਹ ਤੇਰੀ ਮਾਂ ਕੱਲੀ ਤਿਆਰ ਹੋਈ ਮਿਸ ਬਾਵਾ ਹੋਈ ਤਿਆਰ ਭੈਣ ਚੁੱਕਿਆ ਸਾ ਘੂਸਾ ਬੰਦਾ ਯਾਰ ਸਾਲਾ ਮਿਸ ਬਾਵਾ ਨੇ ਚਲਾਈ ਕਾਰ ਦੇਖੋ ਕੀ ਕੀਤਾ ਕੀ ਕੀਤਾ ਕੀ ਕੀਤਾ ਭੈਣ ਚ ਜਿਹੜਾ ਕੀ ਹੁੰਦਾ ਗੇਅਰ ਲੈ ਲਿਆ ਮਿਸ ਬਾਵਾ ਨੇ ਮੇਰੇ ਕੋਲ ਕੋਈ ਆਪਸ਼ਨ ਨਹੀਂ ਸੀ ਮਿਸ ਬਾਵਾ ਨੇ ਗੱਡੀ ਚਲਾਈ ਯਾਰ ਓਏ ਭੈਣ ਚੋਦ ਮਿਸ ਬਾਵਾ ਨੇ ਮਿਸ ਬਾਵਾ ਆ ਵੇਖੋ ਮਿਸ ਬਾਵਾ ਨੇ ਖੇਤ ਵਿੱਚ ਦੇਖੋ ਕੀ ਕੀਤਾ ਸਾਰੇ ਆ ਗਏ ਕੋਲ ਤੇ ਤੂੰ ਥੰਬਨੇਲ ਵੇਖ ਕਿੱਦਾਂ ਲਾਇਆ ਹਗਦੀ ਪਈ ਬਹਿ ਕੇ ਭੈਣ ਚ ਕੀ ਕੀਤਾ ਨੇ ਆਂਡਾ ਦਿੱਤਾ ਇੱਥੇ ਬਹਿ ਕੇ ਮਿਸਟਰ ਬਾਵਾ ਨੇ ਕੀ ਕੀਤਾ ਦੇਖੋ ਕੀ ਹੋਇਆ ਸਾਰੇ ਪਿੰਡ ਕੋਲ ਆ ਗਏ ਭੈਣ ਚ ਕਿਤੇ ਕਾਲੀ ਢੂਈ ਤੇ ਦਿਖਾ ਲਾਗੇ ਵੀ ਆਪਣੀਆਂ ਤੋਂ ਫਲਾ ਗਿਆ ਜੀ ਕੋਈ ਗਏ ਅਗਰ ਪਲਟ ਕੇ ਮੈਂ ਆਪਕੋ ਚਾਰ ਸ਼ਬਦ ਬੋਲ ਦੂੰ ਤਾਂ ਕੈਸਾ ਲੱਗੇਗਾ ਮੈਂ ਨਹੀਂ ਬੋਲੂੰਗਾ ਚੁੱਦਾ ਕੀ ਯਾਰ ਉਹ ਤੇਰਾ ਦਿਮਾਗ ਸਾਲਿਆ ਹੈ ਇੱਥੇ ਰੱਬ ਨੇ ਜਿਹੜਾ ਦਿੱਤਾ ਉਹਨੂੰ ਇਸਤੇਮਾਲ ਕਰ ਲਾ ਆਈ ਵਾਂਟ ਸੈਕੰਡ ਬੇਬੀ ਦੇਖੋ ਸਾਨੂੰ ਡੈਡੀ ਕਿੱਥੇ ਲੈ ਕੇ ਚੱਲੇ ਅੰਕਲ ਜੀ ਚੰਗੇ ਹੋਵਣ ਦੇ ਉਹ ਸਾਲੇ ਨੂੰ ਕਹੇ ਧੱਕਾ ਧੁੱਕਾ ਹੈ ਇਹੋ ਜਿਹੀ ਗੰਦੀ ਲਾਦ ਨਾਲ ਉਹਦੇ ਪੱਥਰ ਜੰਮ ਲੈਂਦੇ ਤੁਸੀਂ ਸਾਲਾ ਕੇ ਕੰਮ ਤੇ ਆਂਦਾ ਭੈਣ ਚੋ ਮੇਰਾ ਅੱਜ ਸਿਰ ਸ਼ਰਮ ਨਾਲ ਚੁੱਕ ਰਿਹਾ ਇਸ ਕੰਮ ਤੇ ਸਾਡਾ ਫਸਟ ਇੰਟਰਵਿਊ ਉਹ ਇੰਟਰਵਿਊ ਮੈਂ ਵੇਖਿਆ ਉਹ ਇੰਟਰਵਿਊ ਲੈਣ ਵਾਲਾ ਵੀ ਘੂਸਾ ਹੀ ਹੈ ਕੋਈ ਹੈ ਮਨਿੰਦਰ ਕਰਕੇ ਨਾ ਯੂਟਿਊਬਰ ਉਹ ਪਹਿਲਾਂ ਇੰਦਰ ਕੀਰਤ ਹੋਣਾ ਦੀ ਇੰਟਰਵਿਊ ਲੈਣ ਆਇਆ ਲੈ ਕੇ ਆਇਆ ਫਿਰ ਹੁਣ ਇਹਨਾਂ ਦੀ ਲਤੀ ਵੇ ਵੀ ਹਰਾਮ ਦੇ ਆ ਤੈਨੂੰ ਬਾਪੂ ਸੂਰਤ ਸਿੰਘ ਨਹੀਂ ਦਿਸਦਾ ਇੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ ਜੱਗੀ ਜੋਲੇ ਵੀਰਾ ਕਿੰਨੇ ਸਾਲਾਂ ਦਾ ਬੰਦ ਹੈ ਜੇਲ੍ਹ 'ਚ ਉਹਨਾਂ ਬਾਰੇ ਕੁਛ ਕਰ ਲਾ ਬਾਪੂ ਸੂਰਤ ਸਿੰਘ ਖਾਲਸਾ ਦੀ ਇੰਟਰਵਿਊ ਲਿਆ ਸੰਦੀਪ ਕਬੱਡੀ ਪਲੇਅਰ ਦੇ ਗੋਲੀਆਂ ਵੱਜੀਆਂ ਨੇ ਉਹਨਾਂ ਦੀ ਕੋਈ ਇੰਟਰਵਿਊ ਲਿਆ ਪੰਜਾਬ ਦੇ ਕਿੰਨੇ ਮਸਲੇ ਨੇ ਸਾਲੇ ਤੁਹਾਨੂੰ ਭੈਣ ਜਦੋਂ ਇਹੀ ਦਿਸਦਾ ਸਾਲੇ ਰੱਜਿਆ ਰੱਜਿਆ ਹੁਣ ਜਾਂਦੇ ਆਹ ਮਨਿੰਦਰ ਜਿਹੜਾ ਯੂਟਿਊਬਰ ਤੂੰ ਇੰਟਰਵਿਊ ਲੈਣ ਗਿਆ ਤੇਰੇ ਬੇਬੇ ਚਿਤੜਾ ਦੇ ਸਾਲਿਆ ਪੰਜਾਬ ਚ ਹੋਰ 3600 ਮੁੱਦੇ ਨੇ ਤੂੰ ਇਹਨਾਂ ਦੀ ਬੁੰਡ ਚ ਵੜ ਜਾਣਾ ਨਾ ਇਹ ਬੰਦੇ ਨਾ ਨਾ ਬੰਦੇ ਦੀ ਯਾਦ ਹੋਰ ਤੂੰ ਸਾਰੇ ਇੰਟਰਵਿਊ ਲੈ ਸੋ ਨੇ ਸੋ ਭੈਣ ਜੋ ਮਸਲੇ ਨੇ ਪੰਜਾਬ ਦੇ ਇਹਨਾਂ ਦੀ ਬੁੰਡ ਚ ਵੜੇ ਨੇ ਵੀ ਸਰ ਗੱਲ ਪਤਾ ਕੀ ਵੀ ਅਸੀਂ ਇਹਨਾਂ ਦੀ ਇੰਟਰਵਿਊ ਲੈਣ ਜਾਵਾਂਗੇ ਇਹ ਸਾਡਾ ਚੈਨਲ ਸ਼ੇਅਰ ਕਰਨਗੇ ਸਾਨੂੰ ਵਿਊ ਆਉਣਗੇ ਸਬਸਕ੍ਰਾਈਬਰ ਵਧਣਗੇ ਸਿਰਫ ਵਲੋਗਰਾਂ ਦੀ ਚੱਟ ਦੇ ਨੇ ਸਿਰਫ ਇੱਕ ਵਿਊ ਵਧਾਉਣ ਵਾਸਤੇ ਆਹ ਅਫਵਾਹ ਤੇ ਸਾਡੇ ਬੰਦਿਆਂ ਦੀ ਸਿਰਾਂ ਦੇ ਪੱਗਾਂ ਨੇ ਤੇ ਕੰਮ ਸਾਲੇ ਕੰਮ ਸਾਲੇ ਕੰਮ ਭੈਣ ਚੋਦ ਗਾਂਡੂਆਂ ਵਾਲੇ ਕੰਮ ਕਰਦੇ ਨੇ ਅੱਛਾ ਜੀ ਅਗਲੀ ਅੱਗੇ ਹਜੇ ਤੇ ਹੋਰ ਵੀ ਇਹ ਦੁਬਾਰਾ ਫਿਰ ਵੇਖੋ ਥੱਲੇ ਮਿਸਿਸ ਬਾਵਾ ਨੇ ਕਰਵਾਈ ਸਪਾ ਉਹ ਪਤਾ ਸਪਾ ਹੁੰਦੀ ਜਿਹੜੀ ਆਹ ਜਿਹੜੀ ਯਾਰ ਸਾਰਾ ਜਿਹੜੀ ਉਹ ਬਿਊਟੀ ਪਾਰਲਰ ਚੱਲ ਜੇ ਭਰਵੱਟੇ ਬਣਾ ਨੇਲ ਐਕਸਟੈਂਸ਼ਨ ਆਹ ਮਿਸਿਸ ਬਾਵਾ ਨੇ ਕਰਾਈ ਜਿੱਦਣ ਸਾਰਾ ਥੱਲੂ ਵੈਕਸ ਕਰਾਈ ਨਾ ਉਹ ਵੀ ਕਰੀ ਮਿਸਿਸ ਬਾਵਾ ਨੇ ਥੱਲੂ ਕਰਾਈ ਵੈਕਸ ਵੇਖੋ ਖੁੜਕ ਹੋ ਰਹੀ ਹੈ ਕਿ ਨਹੀਂ ਹੋ ਰਹੀ ਜਬ ਖੁਜਲੀ ਹੱਥ ਸੇ ਬਾਹਰ ਨਿਕਲ ਜਾਏ ਇਚਕਾਟ ਕਾਮ ਆਏ ਘਰ ਵਾਪਸੀ ਚ ਦੇਖੋ ਕੀ ਕੀਤਾ ਮਿਸਿਸ ਬਾਵਾ ਨੇ ਕੀ ਕੀਤਾ ਮਿਸਿਸ ਬਾਵਾ ਨੇ
घर वापसी च की किया मिस भवन ने मुजरा किया मिस बाबा दी मोम ने की कहता ए नहीं सोचिया सी मैं कि तेन छित्र तो नहीं ला के फेर लग पे शुकर है वह शुकर है आंटी जी फिर इदा के बंद छित्र इदा का भैन चो बंद तो घर ना को बढ़ने तुम जवाई बनाया आंटी जी बंद दुनिया से मर गए ही तुम यही लगा भी कसूर है तो कुड़ी ने लभ्या भी कसूर है फाइनली मिसिज बावा ने पाई शोर्ट ड्रैस लुधियाने का कटिया टूर भैन चौदह वेला को शोर्ट ड्रैस पा के लुधियाने पूरा ना जलूस कढ़ाया रैली कढ़ाई जिदा भगवंत मान जी ने रैली होंगी पैसे की कमी नहीं होने दूंगा सारे शोर्ट ड्रैस ही पाई कि भैन चो बिकनी पा ली कि बरात बिकनी पा के कला लुधियाने से टूर कटिया सारा लिखता कैप्शन इतना भी लोग आने मुंडे आन वेखन भी एक कि शोर्ट ड्रैस पाली उन्हें कितने कच्छी बनैर चिंता चल गई मिसिज बावा लुधियाने टूर कटन अपनी घर बेइज्जती कराता फिरदा दगड़ दल्ला हुण गल करदे आ बाई संदीप दी संदीप नहीं लई इहदी मैनू ना कमेंट भी बड़े आए कल ते इंस्टाग्राम ते भी क्या मैनू ना भरा ने कि भाजी तुसी उन्हां बारे बोलियो यार मैं तो बोल ही दिना मैं तो हर मुद्दे ते बोलदा पर गल की है तुसी सोचो मेरे इत्थे बोलन नाल कुछ फर्क पैना सोचो मारे गल पूरी सुनियो मेरे बोलन नाल जां मेरे पोस्ट पाण नाल कल्ले नाल कल्ला मैं पोस्ट पावां ते कल्ला मैं इत्थे बोलां मेरे बोलन नाल जां पोस्ट पाण नाल कुछ होणा थोड़ा जिहा प्रैक्टिकल सोचो प्रैक्टिकल मैं किन्नी वारी थक गया कह कह के आ मेरा इंस्टाग्राम है ते आ मेरा ट्विटर है पोस्ट पाण नाल जां इत्थे मेरा इन्हां व्लॉगर मैं जदों व्लॉगरां नूं कहना ना भी ये बोलदे नहीं बोलदे नहीं मैं की कहना ना व्लॉगरां नूं कदे सोचिया ध्यान नाल मैं कहना ना व्लॉगरां नूं कहना ना कि अपने सबसक्राइबरां नूं कहो ट्विटर ते आण ते किन्ने ने उहनां दे सबसक्राइबर उहनां चों अगर 10,000 वी उह ट्वीट कर देण ना ते गल बड़ी दूर तक पहुंचदी प्रैक्टिकल गल करो इत्थे मेरे बोलण नाल कुछ नहीं होणा तुसी ट्विटर ते आओ मैं हर वारी कहना भी ट्विटर ते आओ इंस्टाग्राम ते आओ फॉलो करो उत्थे मैं कल अजे तक टैग किया ना भगवंत मान नूं कीता पंजाब पुलिस नूं कीता इंसाफ वास्ते पर मेरे पिछे लग के किसी ने नहीं टैग किया किसी ने नहीं किया टैग ते गल ओह करो जिहदा फायदा भी होवे इत्थे सिर्फ बोल के वीडियो बना के कुछ नहीं होना थोड़े प्रैक्टिकल जिहदा कोई असर भी होवे इस करके मैं हर वारी अपने अकाउंट दे नाल ट्विटर ते इंस्टाग्राम ते उत्थे फॉलो करो ਇਹ ਨਾ ਕਿਹਾ ਕਰੋ ਵੀ ਬੋਲਦਾ ਨਹੀਂ ਬੋਲ ਅਸੀਂ ਤੇ ਬੋਲੀ ਦਾ ਹਰ ਮੁੱਦੇ ਤੇ ਬੋਲੀ ਦਾ ਤੁਸੀਂ ਮੈਨੂੰ ਕਹੋਗੇ ਉੱਥੇ ਵੀਡੀਓ ਬਣਾ ਦੇ ਮੈਂ ਫੁੱਲ ਵੀਡੀਓ ਤੇ ਬਣਾਦਾ ਪਰ ਉਹਦਾ ਨਿਚੋੜ ਕੇ ਉਹਦਾ ਸਿੱਟਾ ਕੀ ਨਿਕਲਦਾ ਜੇ ਉਹਦਾ ਸਿੱਟਾ ਕੱਢਣਾ ਤੇ ਫਿਰ ਪ੍ਰੈਕਟੀਕਲ ਹੋਵੋ ਫਿਰ ਸੋਚੋ ਫਿਰ ਜਿਹੜੇ ਮੈਂ ਅਕਾਊਂਟ ਦਿੰਦਾ ਮੈਨੂੰ ਇਹਨਾਂ ਨੇ ਪੈਸੇ ਨਹੀਂ ਦੇਣੇ ਟਵਿੱਟਰ ਵਾਲਿਆਂ ਨੇ ਇੰਸਟਾਗ੍ਰਾਮ ਵਾਲਿਆਂ ਨੇ ਪੈਸੇ ਨਹੀਂ ਦੇਣੇ ਚਲੋ ਯੂਟਿਊਬ ਪੈਸੇ ਦਿੰਦੀ ਇਹਨਾਂ ਨੇ ਮੈਨੂੰ ਪੈਸੇ ਨਹੀਂ ਦੇਣੇ ਇਹਨਾਂ ਤੇ ਆਓ ਜਦੋਂ ਮੈਂ ਕੋਈ ਹੈਸ਼ਟੈਗ ਜਾਂ ਕਿਸੇ ਨੂੰ ਟੈਗ ਕਰਦਾ ਤੁਸੀਂ ਵੀ ਟੈਗ ਕਰਿਆ ਕਰੋ ਮੈਨੂੰ ਵੇਖ ਕੇ ਜਿੰਨੀਆਂ ਪੰਜਾਬ ਪੁਲਿਸ ਨੂੰ ਜਿੰਨੀ ਵਾਰੀ ਟੈਗ ਕਰੋਗੇ ਜਿੰਨੀ ਵਾਰੀ ਭਗਵੰਤ ਮਾਨ ਨੂੰ ਟੈਗ ਕਰੋਗੇ ਉਹਨਾਂ ਦੀ ਨਜ਼ਰ ਚ ਆਏਗਾ ਕਿ ਹਾਂ ਬੰਦੇ ਯਾਰ ਚਾਹੁੰਦੇ ਨੇ ਇਨਸਾਫ ਫਿਰ ਉਹ ਪ੍ਰੈਸ਼ਰ ਪਾਣਗੇ ਪੁਲਿਸ ਤੇ ਪ੍ਰੈਕਟੀਕਲ ਹੋਇਆ ਕਰੋ ਗੱਲ ਪ੍ਰੈਕਟੀਕਲੀ ਤੁਸੀਂ ਮੇਰੇ ਨਾਲ ਜਦੋਂ ਆਪਾਂ ਇੱਥੋਂ ਬੋਲੀ ਦਾ ਜਿੱਦਾਂ ਹੁਣ ਮੈਂ ਕਹਿੰਦਾ ਪਿਆ ਹਨਾ ਵੀ ਆਹ ਟਵਿੱਟਰ ਤੇ ਆ ਇੰਸਟਾਗ੍ਰਾਮ ਇਹਨੂੰ ਫੋਲੋ ਕਰੋ ਜਦੋਂ ਵੀ ਮੈਂ ਕੋਈ ਵੀ ਘਟਨਾ ਹੁੰਦੀ ਆਪਾਂ ਟੈਗ ਹੈਸ਼ਟੈਗ ਚਲਾਇਆ ਕਰਾਂਗੇ ਜਾਂ ਟੈਗ ਕਰਿਆ ਕਰਾਂਗੇ ਉਹਦੇ ਨਾਲ ਫਰਕ ਪੈਂਦਾ ਪ੍ਰੈਕਟੀਕਲੀ ਹੋਵੋ इस करके मैं जो भी अकाउंट दिना इन फॉलो कराया करो तो थोड़ा जहा निगाह रखा करो जो भी कोई घटना होंगी है उदू मेरी पोस्ट पोस्ट इंस्टाग्राम या ट्विटर से चैक कर लिया करो मैं हमेशा पाई होंगी हैशटैग मंत्रियों टैग किया होंगे किसानी धरना ही जो उदू कि ही साल पूरा हैशटैग डेली पाते रहे हैं पर कोई बंदा नहीं मेरे नाल पाता रहा सिर्फ 187 बंदे मेरे ट्विटर से जुड़े ही तो उन्होंने 187 से 87 बंदे हैशटैग नहीं पाते सिर्फ 4-5 सिर्फ एक मुंडा ही अजय कल सी और मैं की ना लावा सारे पर मुंडे आए थे बाकी 4-5 जने ही करते होंगे बाकी नहीं कोई करता कह देंगे ने भाजी बोलो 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 पर तुसी भी साथ दो ना मेरे कल्ले बोलने नाल कुछ नहीं होना जनता जनता जी ना वो जो टैग करे ना किन्ने जने कट्ठे रल के फिर असर होंगे इस करके फॉलो करो तो हैशटैग चलाइए टैग करिए पंजाब पुलिस नूं भगवंत मान नूं जिहड़ा वीर नूं इंसाफ मिल सके बाकी मिलते किसी अगली वीडियो सारे प्यार भरी सत श्री अकाल।